ਅੱਜ ਦੀ ਕਹਾਣੀ ਬਾਈ ਜੱਗੀ ਗੁੱਸੇ ਦੀ, ਡਾਚੀ ਵਾਲਿਆ ਮੋੜ ਮਹਾਰਵੇ। ਆਥਣ ਦਾ ਸਮਾਂ, ਸਰਦੀ ਦੀ ਰੁੱਤ, ਬਠਿੰਡੇ ਜ਼ਿਲ੍ਹੇ ਦਾ ਠਰਿਆ ਸੂਰਜ ਕੰਡਿਆਲੀਆਂ ਕਿੱਕਰਾਂ ਤੇ ਬੇਰੀਆਂ ਵਿੱਚ ਛੁੱਪਣ ਦਾ ਆਦਿ। ਕੋਟਕਪੂਰੇ ਤੋਂ ਦਿੱਲੀ ਨੂੰ ਚੱਲੀ ਜਨਤਾ ਐਕਸਪ੍ਰੈਸ ਸਿੱਧੀ ਜੈਤੋਂ ਦੇ ਰੇਲਵੇ ਸਟੇਸ਼ਨ ਤੇ ਰੁਕੀ। ਹਾਬੜਿਆਂ ਵਾਂਗ ਪਿਛਲੇ ਸਟੇਸ਼ਨ ਤੋਂ ਗੋਲੀ ਵਾਂਗ ਫੂਕਦੀ ਆ ਰਹੀ ਸੀ। ਕੁਝ ਗਿਣਤੀਆਂ ਸਵਾਰੀ ਉਤਰੀਆਂ ਤੇ ਚੜੀਆਂ। ਜੈਤੋਂ ਦਾ ਸਟੇਸ਼ਨ ਬਾਹਰ ਵਾਲ ਉਜਾੜ ਜਿਹੇ ਹੈ, ਅੱਗੇ ਪਿੱਛੇ ਫਸਲਾਂ ਦੀ ਹਰਿਆਵਲ। ਚਾਂਦ ਭਾਨ ਵੱਲ ਜਾਂਦਿਆਂ ਰਸਤੇ ਚ ਨਿਰਮਲ ਪਾਣੀ ਦੀ ਨਹਿਰ। ਜੈਤੋਂ ਸਟੇਸ਼ਨ ਤੇ ਖੜੀ ਗੱਡੀ ਔਖੇ ਔਖੇ ਸਾਹ ਲੈ ਰਹੀ ਸੀ। ਡੁੱਬਦੇ ਸੂਰਜ ਦੀ ਲਾਲੀ ਗੱਡੀ ਦੀ ਪੂੰਛ ਤੇ ਕਲੋਲ ਕਰ ਰਹੀ ਸੀ। ਲੰਬੀ ਸੀਟੀ ਵੱਜੀ, ਝੰਡੀ ਹੋਈ ਗੱਡੀ ਸਾਹ ਜੇ ਬਰੋਲਦੀ ਰਾਹ ਪਾਰਦੀ ਤੁਰ ਪਈ। ਲਹਿ ਲਹਿਰਾਉਂਦੀਆਂ ਫਸਲਾਂ ਆਪਣੇ ਜੋਬਨ ਨਾਲ ਖਹਿੰਦੀਆਂ ਡੁੱਬਦੀ ਸ਼ਾਮ ਚ ਮਦਮਸਤ ਸਨ। ਸੁਹਾਵਣੀ ਅਤੇ ਸਰਦ ਪਵਨ ਵਿੱਚ ਮਹਿਰਮ ਦੇ ਸੋਹਲੇ ਗਾਉਂਦੀ ਲਾਲ ਲਾਲੀ ਘੁਲੇ ਅੰਬਰ ਨੂੰ ਚਵਰ ਕਰ ਰਹੀ ਸੀ। ਬਾਰਾਂ ਵਾਸੀਆਂ ਦੇ ਘਰ ਕੋਲ ਦੀ ਗੱਡੀ ਲੰਘਣ ਲੱਗੀ ਤਾਂ ਦੁਧੀਆ ਬੱਤੀਆਂ ਜਗ ਪਈਆਂ। ਗੱਡੀ ਨੇ ਚੰਦ ਪਾਨ ਸਟੇਸ਼ਨ ਤੇ ਨਹੀਂ ਸੀ ਖੜਨਾ, ਸਿੱਧੀ ਬਠਿੰਡੇ ਰੁਕਣਾ ਸੀ। ਕਿੱਕਰਾਂ ਬੇਰੀਆਂ ਬਾਗ ਡੰਡਾ ਠੋਰ ਪਿੱਛੇ ਸ਼ਰਦੀ ਹਾਵੜਾ ਮੇਲ। ਬਠਿੰਡੇ ਪਹੁੰਚਦੀ ਪਾਉਂਦੀ ਸਰਦੀ ਦਾ ਸੂਰਜ ਲਕੋ ਬੈਠੀ ਸੀ। ਸਟੇਸ਼ਨ ਤੇ ਭਾਂਤ ਭਾਂਤ ਦੀਆਂ ਰੰਗ ਬਿਰੰਗੀਆਂ ਬੱਤੀਆਂ ਜਗ ਪਈਆਂ। ਇਕਦਮ ਰਾਤ ਪੈ ਗਈ, ਹਨੇਰਾ ਛਾਲਾਂ ਮਾਰਦਾ ਧਰਤੀ ਤੇ ਵਿਛ ਗਿਆ। ਬਠਿੰਡੇ ਦੇ ਸਟੇਸ਼ਨ ਤੇ ਦਿਨ ਚੜਿਆ ਪਿਆ, ਸਟੇਸ਼ਨ ਤੇ ਗਹਿਮਾ ਗਹਿਮੀ, ਕੋਈ ਜਾ ਰਿਹਾ ਸੀ ਕੋਈ ਆ ਰਿਹਾ ਸੀ। ਗੱਡੀ ਚੱਲਣ ਦੀ ਆਖਰੀ ਵਿਸਲ ਹੋਈ, ਦਰਵਾਜੇ ਬੰਦ ਹੋ ਗਏ। ਲੋਕ ਰਾਤ ਦਾ ਠੰਡ ਦਾ ਬਚਾਉ ਕਰੀ ਕੰਬਲ ਕੁੱਟੀ ਪਹਿਲਾਂ ਹੀ ਪਏ ਸੀ। ਕਿਸੇ ਨੇ ਚਾਹ ਪੀ ਰਿਹਾ ਸੀ, ਕੋਈ ਪਰੌਂਠਿਆਂ ਨੂੰ ਅਚਾਰ ਅਤੇ ਗੰਢੇ ਨਾਲ ਵਾਢਾ ਧਰੀ ਬੈਠੇ। ਸਿਗਨਲ ਹੋਇਆ, ਗੱਡੀ ਤੁਰ ਪਈ। ਹਨੇਰਾ ਚੀਰਦੀ ਗੱਡੀ ਦਿੱਲੀ ਨੂੰ ਗੋਲੀ ਵਾਂਗੂ ਚੜ੍ਹਦੀ ਜਾ ਰਹੀ ਸੀ। ਰਾਤ ਦਾ ਅਹਿਸਾਸ ਮਨ ਚ ਰੱਖੀ ਲੋਕ ਕਬੂਤਰਾਂ ਅੱਖਾਂ ਮੀਚੀ ਬੈਠੇ ਸੀ। ਸਰਦੀ ਦੀ ਰਾਤ ਬਹੁਤ ਜਲਦ ਤੇ ਕਾਲਸ ਬਹੁਤ ਸੀ। ਕਾਲੀ ਰਾਤ ਚ ਦਰਖਤਾਂ ਉੱਪਰ ਦੀ ਕੱਟੇ ਨੌ ਵਰਗਾ ਚੰਦ ਭੁਲੇਖਾ ਜਿਹਾ ਪਾਉਂਦਾ ਸੀ। ਗੱਡੀ ਦੇ ਪਹੀਆਂ ਦੀ ਆਵਾਜ਼ ਨਾਦ ਤੇ ਸੰਗੀਤ ਛੇੜ ਰਹੀ ਸੀ ਤੇ ਉਂਘਦਿਆਂ ਲੋਕ ਸੌਂ ਰਹੇ ਸੀ। ਅਚਾਨਕ ਉਂਘ ਤੇ ਨੀਂਦ ਚ ਵਿਘਨ ਪੈ ਗਿਆ। ਬ੍ਰੇਕ ਚੀਕੇ, ਰਫਤਾਰ ਫੜ ਚੁੱਕੀ ਗੱਡੀ ਨੇ ਤੇਜ਼ੀ ਨਾਲ ਰੁਕਣਾ ਛੱਡਤਾ। ਉਹ ਕੀ ਗੋਲੀ ਵੱਜ ਗਈ ਯਾਰ, ਚੰਗੀ ਭਲੀ ਤੁਰੀ ਜਾਂਦੀ ਸੀ। ਬਜ਼ੁਰਗ ਨੇ ਸੰਭਣ ਲਈ ਨਾਲ ਦੇ ਕਿਸੇ ਬੰਦੇ ਦਾ ਮੋਢਾ ਹੀ ਫੜ ਲਿਆ। ਲੋਕ ਹੈਰਾਨ ਸੀ, ਬਠਿੰਡੇ ਤੋਂ ਚੱਲੀ ਗੱਡੀ ਹੁਣੇ ਕੀ ਹੋ ਗਿਆ? ਸਮਾਨ ਡਿੱਗਣ ਲੱਗਿਆ, ਉੱਪਰ ਖੜੀਆਂ ਸਵਾਰੀਆਂ ਜਮਾ ਹੀ ਲਟਾਪੀਂਗ ਹੋ ਗਈਆਂ, ਇੱਕ ਦੂਜੇ ਚ ਲੱਗੀਆਂ। ਉਹ ਪੂੰਘ ਦੇ ਲੋਕ ਆਪਸ ਵਿੱਚ ਘੁਸਰ ਮੁਸਰ ਕਰਨ ਲੱਗੇ। ਅਰੇ ਕਿਆ ਆਵਾਜ਼ ਹੋ ਗਈ ਬਈ, ਕਿਸੇ ਬਈਏ ਨੇ ਦੂਸਰੇ ਨੂੰ ਪੁੱਛਿਆ, ਕੋਈ ਗੱਡੀ ਦੇ ਥੱਲੇ ਆਇਆ ਲੱਗਦਾ। ਕੋਲ ਬੈਠੇ ਬਜ਼ੁਰਗ ਨੇ ਜੀ ਭਾਖਿਆ, ਜੀ ਗੱਡੀ ਹੋ ਰਹੀ ਯਾਰ, ਨਹੀਂ ਇੰਨੀ ਤੇਜ਼ ਰੁਕਣ ਦੀ ਤਾਂ ਤੁਕ ਨੀ ਬਣਦੀ ਕੋਈ। ਮੈਂ ਕਿਹਾ ਉਈਓ ਸੰਘਾਟ ਲਿਆ ਤਾ ਬ੍ਰੇਕ ਮਾਰ ਕੇ ਪਤੰਦਰ ਨੇ, ਮੇਰੇ ਸਲੇ ਦੇ ਸਾਰੇ ਬ੍ਰੇਕ ਲਾਤੇ ਯਾਰ। ਬੰਦਾ ਇੱਕ ਪੂਰਾ ਅੰਦਰ ਇੰਚਾਰਜ ਬਣਿਆ ਸੀ। ਮੈਨੇ ਸੁਣਾ ਯਹਾਂ ਸਟੇਸ਼ਨ ਪੇ ਆਸ ਪਾਸ ਕੋਈ ਭੂਤ ਚੜੇਲ ਕਾ ਪਹਿਰਾ ਲੱਗਤਾ ਰਾਤ ਕੋ। ਆਖ ਕੇ ਭਈਏ ਨੇ ਮਨ ਦੀ ਗੱਲ ਕੀਤੀ, ਕਿਸੇ ਨੇ ਵਾਹਿਗੁਰੂ ਕਿਹਾ ਭਈਏ ਭੂਤ ਦਾ ਨਾਂ ਸੁਣ ਕੇ। ਭਾਂਤ ਸੁਭਾਂਤੀਆਂ ਗੱਲਾਂ, ਜਿੰਨੇ ਮੂੰਹ ਉਨੀਆਂ ਗੱਲਾਂ। ਗੱਡੀ ਝਟਕਾ ਖਾ ਕੇ ਰੁਕੀ, ਲੋਕ ਬਾਰੀਆਂ ਖੋਲ ਕੇ ਬਾਹਰ ਦਾ ਜਾਇਜ਼ਾ ਲੈ ਰਹੇ ਸੀ। ਬਾਹਰ ਘੁੱਪ ਹਨੇਰਾ ਸੀ, ਦੂਰ ਖੇਤਾਂ ਚ ਬਾਗਾਂ ਪਾਰ ਬੱਤੀਆਂ ਜਗ ਰਹੇ ਸੀ। ਬਾਗ ਦੇ ਐਨ ਵਿਚਕਾਰ ਕਿਸੇ ਛੰਨ ਚ ਕੋਈ ਦੀਵਾ ਜਗ ਰਿਹਾ ਸੀ। ਬਾਬਾ ਜੀ, ਭਈਏ ਨੇ ਗੱਲ ਤੋਰੀ। ਬਾਬਾ ਦੇ ਆਖਣ ਤੇ ਭਈਏ ਵੱਲ ਕੌੜ ਮੱਝ ਨੂੰ ਝਾਕਿਆ। ਹਾਂ, ਇੱਕ ਦਿਨ ਜੋਨਾ ਲਿਖਾ ਰਹੇ ਥੇ, ਬੇਪਰਵਾਹ ਭਈਏ ਨੇ ਗੱਲ ਤੋਰੀ। ਫੇਰ ਦੱਸ, ਉਹ ਬੱਗੀ ਦਾੜੀ ਵਾਲੇ ਨੇ ਕਤਰੀ ਮੁੱਛ ਨੂੰ ਉਂਗਲ ਦੇ ਹੋੜੇ ਨਾਲ ਉੱਪਰ ਨੂੰ ਗੀਸਿਆ। ਉਹਦੀਆਂ ਸ਼ੈਤਾਨ ਦੀਆਂ ਅੱਖਾਂ ਤਖਤੇ ਦੀ ਚੂਲ ਵਾਂਗੂ ਘੁੰਮ ਰਹੀਆਂ ਸੀ। ਲਾਲ ਰੱਤੀਆਂ ਅੱਖਾਂ, ਪਤਾ ਨੀ ਕਿਉਂ ਲਾਲ ਸੀ, ਅੱਖਾਂ ਚ ਸੁਨਮੇ ਦੀਆਂ ਧਾਰੀਆਂ ਸੀ। ਸਾਹਮਣੇ ਬੈਠੀ ਅਧਖੜ ਔਰਤ ਦੇ
ਚਿਹਰੇ ਤੇ ਅੱਖਾਂ ਦੀ ਸ਼ਿਸ਼ਤ ਗੱਡੀ ਬੈਠਾ, ਜਿਵੇਂ ਭਈਏ ਵੱਲੋਂ ਬਾਬਾ ਕਹਿਣ ਤੇ ਅੰਦਰੋਂ ਵੱਟ ਖਾ ਗਿਆ। ਗੱਡੀ ਚੱਲਦੀ ਤੇ ਪਹਿਲਾਂ ਜਿਉਂ ਜਿਉਂ ਮੂਹਰੇ ਬੈਠੀ ਇਸਤਰੀ ਹਿੱਲ ਰਹੀ ਸੀ, ਤਿਉਂ ਤਿਉਂ ਉਹਦੀਆਂ ਅੱਖਾਂ ਨੂੰ ਚਾਅ ਚੜ ਰਿਹਾ ਸੀ, ਨਾਲ ਮੁੱਛ ਨੂੰ ਗੇੜਾ ਦੇ ਰਿਹਾ ਸੀ, ਅੱਖਾਂ ਲਾਲ ਹੋ ਰਹੀਆਂ ਸੀ। ਹਮਾਰੇ ਪਾਸ ਖੇਤ ਮੈਂ ਦੁਪਹਿਰ ਸਮੇਂ ਇੱਕ ਲੜਕੀ ਆਈ ਥੀ। ਅੱਛਾ, ਫੇਰ ਉਸਨੇ ਆ ਕੇ ਪਾਣੀ ਮੰਗਾ ਹਮਸੇ। ਲੜਕੀ ਕੇ ਲਾਲ ਕੱਪੜੇ ਪਾਏ ਹੋਏ ਥੇ, ਹਾਰ ਸ਼ਿੰਗਾਰ ਵੀ ਕੀਆ ਹੋਆ ਥਾ, ਕਹਿਰ ਕੀ ਜਵਾਨ ਥੀ ਲੜਕਾ। ਅੱਛਾ, ਜਵਾਨ ਵੀ ਸੀ। ਅੱਛਾ, ਗਾਹਾਂ ਬੋਲ, ਸੁਰਮੇ ਦੀਆਂ ਧਾਰੀਆਂ ਵਾਲਾ ਮੁੰਡਾ ਗੋਲ ਗੱਲ ਭਈਏ ਨਾਲ ਕਰ ਰਿਹਾ ਸੀ, ਝਾਕ ਔਰਤ ਵੱਲ ਰਿਹਾ ਸੀ, ਜਿਵੇਂ ਉਸ ਔਰਤ ਨੇ ਕੋਈ ਹੰਗਾਰਾ ਭਰਨਾ ਸੀ। ਉਹ ਔਰਤ ਨੀਂਦ ਝੂਟੇ ਖਾ ਰਹੀ ਸੀ ਤੇ ਸੁਰਮੇ ਵਾਲੇ ਦੇ ਅੰਦਰ ਲੂਰੀਆਂ ਉੱਠਦੀਆਂ, ਜਦੋਂ ਅੱਗੇ ਪਿੱਛੇ ਨੂੰ ਹੁੰਦੀ। ਸੁਰਮੇ ਵਾਲਾ ਇਉਂ ਕਹਿੰਦਾ ਸੀ ਵੀ ਕਿਤੇ ਡਿੱਗ ਨਾ ਪਵੇ। ਹਮਨੇ ਪਾਣੀ ਦੀ ਹਰਪੋ, ਪਾਣੀ ਪੀ ਕਰ ਗਾਹਾਂ ਵੀ ਤੁਰ ਲਾ। ਹੁਣ ਦੂਦ ਬਾਦਸ਼ਾਹ ਹੀ ਸੁਣਾਉਣ ਲੱਗ ਗਿਆ, ਗਾਹਾਂ ਤਾਂ ਤੁਰ, ਬਹੁ ਪਾਣੀ ਪੀ ਕਰ ਕਹਾਂ ਸਿਤਮ ਹੋ ਗਈ, ਜੈਸੇ ਬੂਤ ਚੜੇਲ ਜਾਤੀ ਹੈ। ਬਹੁ ਫਟੇ ਮੂੰਹ ਗੱਲ ਕਰਤੀ ਬੂਥੀ, ਮੁੰਡੇ ਨੂੰ ਕੋਈ ਤੰਗੀ ਲੱਗ ਗਈ। ਤੂੰ ਰੱਬ ਦਾ ਨਾਂ ਲੈ ਵੇ ਕਾਲੇ ਮੂੰਹ ਵਾਲਿਆ, ਜੈ ਤੇ ਜੈ ਜਾ ਤੇਰਾ ਮੂੰਹ ਕਸਮੈਲਾ ਜਾ, ਉਹੋ ਜਿਹੀ ਗੱਲ ਕਰ ਲਈ। ਇੱਕ ਬਿਰਦ ਮਾਈ ਭੱਜ ਕੇ ਭਈਏ ਨੂੰ ਪਈ, ਮੱਥੇ ਤੇ ਹੱਥ ਰੱਖੀ, ਬਾਗਰੂ ਬਾਗਰੂ ਕਹਦੇ। ਹੱਥ 'ਚ ਉਹਦੇ ਸੂਟੀ ਸੀ, ਕੁੜਤੀ ਖੁੱਲੀ ਸੀ, ਗਲ 'ਚ ਸਿੰਘ ਤਵੀਜ਼ ਸੀ, ਤੇ ਕੰਨਾਂ ਦੀਆਂ ਪੇਪਲੀਆਂ ਜਿਹੜੀਆਂ ਬਹੁਤ ਲੰਮੀਆਂ ਹੋ ਗਈਆਂ ਸੀ ਵਾਲੀਆਂ ਕਰਕੇ। ਮੂੰਹ ਜਦ ਉਹ ਇਕੱਠਾ ਕਰਦੀ, ਬੇਬੇ ਤੋਂ ਡਰ ਆਉਂਦਾ। ਮਾਈ ਦੇ ਝਾਕਣ ਤੇ ਬਈਆ ਧਨ ਕਿਆ, ਬੀੜੇ ਨਾਲ ਭਰ ਲਿਆ ਮੂੰਹ ਤੇ ਲੱਗ ਪਿਆ ਕੁੱਤੇ ਵਾਂਗੂ ਭੌਂਕਣ। ਇੱਕ ਤਾਂ ਤੂੰ ਊ ਸਤਮਾਹਾਂ ਜਿਹਾ ਉੱਪਰ ਆ ਮੂੰਹ 'ਚ ਥੁੰਨਿਆ, ਢਹਿ ਜਾਣਾ ਬੋਕ। ਮਾਤਾ ਅਜੇ ਵੀ ਠੰਡੀ ਨੀ ਸੀ ਹੋਈ। ਇਹਦਾ ਕੋਈ ਕਸੂਰ ਨੀ ਬੇਬੇ, ਉਹਨੇ ਤਾਂ ਆਪਦੀ ਗੱਲ ਸੁਣਾਈ ਆ, ਸੁਰਮੇ ਦੀਆਂ ਧਾਰੀਆਂ ਵਾਲਾ ਬੈਲਾ। ਤੇਰੇ ਵੀ ਮੂੰਹ ਤੇ ਧੌਲਾ ਝਾਟਾ, ਤੂੰ ਵੀ ਭੋਲਾ ਕੋਈ ਸ਼ਰਮ ਕਰ ਲਾ, ਅੱਖਾਂ ਤੇ ਚਾੜੀ ਬੈਠਾ ਮਨ ਮਨ ਲੋੜ ਨਲਕੇ ਦੀ, ਜਿਵੇਂ ਭੇੜ ਵਾਂਗੂ ਆਨੇ ਲਵੇੜੀ ਫਿਰਦਾ ਬੇੜੀ ਬਹਿਣਾ। ਬੇਬੇ ਨੂੰ ਪਤਾ ਸੀ ਕਿ ਸਾਹਮਣੇ ਬੈਠੀ ਧੀਮੀ ਵਾਲੇ ਝਾਕ ਰਿਹਾ, ਸ਼ਰਮ ਕਰਨ ਦੀ ਜਲ ਗੱਲ ਕਹੀ, ਉਹ ਸਮਝ ਗਿਆ। ਉਹਨੇ ਸ਼ੁਕਰ ਕੀਤਾ ਕਿ ਸਾਹਮਣੇ ਵਾਲੀ ਔਰਤ ਨੇ ਬੇਬੇ ਦੀ ਗੱਲ ਨੀ ਸੁਣੀ, ਉਹ ਹਾਲੇ ਸੁੱਤੀ ਪਈ ਹੈ। ਸੁਰਮੇ ਵਾਲਾ ਦਰ ਪੱਟ ਗਿਆ। ਇਹ ਚੀਜ਼ਾਂ ਹੈਗੀਆਂ ਭਾਈ, ਇਹ ਕਦ ਖੜ ਜਾ ਪਿੱਛੋਂ ਬੋਲ, ਹੈਗੀਆਂ ਨੀ ਸੁਣ ਲਾ ਬਾਬਾ। ਸਾਡੇ ਪਿੰਡ ਤੋਂ ਇੱਕ ਟਰੱਕ ਡਰਾਈਵਰ, ਇੱਕ ਨਵਾਂ ਵਿਆਹਾ ਜੋੜਾ ਟਰੱਕ ਥੱਲੇ ਆ ਗਿਆ, ਹੁਣ ਦੱਸਦੇ ਆ ਵੀ ਉਹ ਜਿੱਧਰ ਵੀ ਜਾਂਦਾ ਵਿਆਹਾ ਜੋੜਾ ਹਲੇ ਵੀ ਮੈਨੂੰ ਸੜਕ ਤੇ ਘੁੰਮਦਾ ਫਿਰਦਾ ਦਿਸਦਾ, ਪਰ ਕਹਿੰਦਾ ਉਹਨੂੰ ਕੁਛ ਨੀ। ਸਾਡੇ ਪਿੰਡ ਵੀ ਡਰਾਈਵਰ ਆ ਇੱਕ ਭਾਈ ਸਾਹਿਬ, ਉਹਦੀ ਕਾਰ 'ਚ ਇੱਕ ਜਵਾਨ ਕੁੜੀ ਆ ਬੈਠੀ ਸੀ। ਉਹਨੇ ਵਿਸਤਾਰ ਨਾਲ ਗੱਲ ਚਲਾਉਣੀ ਸ਼ੁਰੂ ਕੀਤੀ। ਸਾਡਾ ਪਿੰਡ ਸੇਵੇ ਵਾਲੇ ਕੋਲ ਹੈ, ਉਹ ਡਰਾਈਵਰ ਰਾਤ ਨੂੰ ਨਾ ਭਾਈ ਜੰਨ ਲਾ ਕੇ ਤੁਰੇ ਜਾਂਦੇ ਸੇਵੇ ਵਾਲੇ ਕੋਲ, ਲਾਲ ਕੱਪੜਿਆਂ ਵਾਲੀ ਇੱਕ ਬਹੁਤ ਹੀ ਸੁਨੱਖੀ ਕੁੜੀ ਨੇ ਹੱਥ ਦੇ ਤਾ, ਤੇ ਡਰਾਈਵਰ ਕਹਿੰਦਾ ਭਾਈ ਤੂੰ ਆ ਸਮੇਂ ਭਾਈ ਤੂੰ ਕਿੱਥੇ, ਆਹ ਟਾਈਮ ਤੈਨੂੰ ਕੀ ਹੋ ਗਿਆ, ਤੇਰੇ ਘਰ ਵਾਲੇ ਦੇ ਬੱਖਲ 'ਚ ਨਾ ਗੋਲੀ ਮਾਰਾਂ, ਜਿਹਨੇ ਆਹ ਟਾਈਮ ਇਹੋ ਜਿਹੀ ਕੁੜੀ ਘਰੋਂ ਕੱਢੀ ਹੈ। ਉਹਨੇ ਟਾਕੀ ਖੋਲੀ, ਪਿੱਛੇ ਬਹਿ ਗਈ, ਸਾਰੇ ਹੁਣ ਉਹਦੀਆਂ ਗੱਲਾਂ ਸੁਣ ਰਹੇ ਸੀ, ਸਾਰਾ ਡੱਬਾ ਉਹਦੇ ਵੱਲ ਝਾਕ ਰਿਹਾ ਸੀ। ਅੱਛਾ ਦੇਖ ਲਾ, ਉਹ ਪੁੱਛਦਾ ਗਿਆ, ਉਹ ਬੋਲੀ ਨਾ ਰੋਈ ਗਈ, ਵਿੱਚ ਦੀ ਸੀਸੇ ਦੇ ਅੰਦਰਲੇ ਚੋਂ ਦੇਖਦਾ ਰਿਹਾ। ਜਦ ਉਹ ਪਿੰਡ ਜਾ ਵੜਿਆ ਤਾਂ ਉਹਨੇ ਪਿੱਛੇ ਨਿਕਲ ਕੇ ਬੇਬੇ ਨੂੰ ਹਾਕ ਮਾਰੀ ਵੀ ਕੁੜੀ ਨੂੰ ਲਾਲ ਵਜਾ ਦੇਖਿਆ ਭਾਈ ਕਾਰ 'ਚ ਹੈ ਹੀ ਕੋਈ ਨਾ। ਅੱਛਾ ਬਈ ਕਾਰ 'ਚੋਂ ਕਿਵੇਂ ਸਿਤਮ ਹੋ ਗਈ ਫਿਰ ਉਹ। ਅੱਛਾ ਦੂਜੇ ਦਿਨ ਡਰਾਈਵਰ ਦੇਖ ਲਾ ਕੈੜਾ ਸੀ, ਉਹ ਡਰਾਈਵਰ ਦੂਜੇ ਆਦਮੀ ਦਿਨ ਸੇਵੇ ਵਾਲੇ ਆ ਗਿਆ। ਪਿੰਡ ਵੜਦੀ ਸਾਰ ਬਰੂਟੇ ਥੱਲੇ ਇੱਕ ਬਜ਼ੁਰਗ ਬੈਠਾ, ਉਹਨੂੰ ਸਤਿ ਸ੍ਰੀ ਅਕਾਲ, ਬਾਪੂ ਜੀ ਸਤਿ ਸ੍ਰੀ ਅਕਾਲ। ਉਹ ਕਹਿੰਦਾ ਸਤਿ ਸ੍ਰੀ ਅਕਾਲ ਭਾਈ। ਅੱਛਾ ਮੈਂ ਰਾਤ ਇੱਥੋਂ ਦੀ ਗੱਡੀ ਲੈ ਕੇ ਨੰਘਿਆ ਡੋਲਾ ਲਾ ਕੇ ਆਇਆ ਸੀ, ਇੱਥੇ ਇੱਕ ਸੁਨੱਖੀ ਕੁੜੀ ਲਾਲ ਕੱਪੜਿਆਂ ਵਾਲੀ ਬਹਿ ਗਈ, ਜਦ ਮੈਂ ਆਪਣੇ ਪਿੰਡ ਗਿਆ ਜੈਤੋਂ
ਤੇ ਉਹ ਗੱਡੀ ਚ ਹੈ ਹੀ ਨਹੀਂ ਸੀ। ਬਹਿ ਜਾ ਤੈਨੂੰ ਸੁਣਾਉਣਾ ਉਹਦੀ ਗੱਲ। ਉਹ ਕੁੜੀ ਦਾ ਨਾਮ ਡਾਲੀ ਹੈ ਭਾਈ, ਡਾਲੀ ਨਾ ਹੈਗੀ ਉਹ, ਉਹਨੇ ਹੈਗੀ ਤਾਂ ਹੀ ਤਾਂ ਸੁਣਾਉਣਾ। ਬਜ਼ੁਰਗ ਵੀ ਸਵਾਰ ਕੇ ਬੈਠ ਗਿਆ, ਉਹਦੀ ਸੁਣ ਲੈ। ਉਹ ਭਾਈ ਕਾਲਜ ਚ ਪੜ੍ਹਦੀ ਸੀ, ਕਿਸੇ ਮੁੰਡੇ ਨੂੰ ਕਰਦੀ ਸੀ ਤੇ ਉਹ ਨਾਲ ਬੁੜੇ ਨੇ ਖੰਘਾ ਮਾਰਿਆ ਤੇ ਮੂਹਰੇ ਡਰਾਈਵਰ ਪੈਰਾਂ ਭਾਰ ਹੋ ਗਿਆ, ਜਿਵੇਂ ਉਹ ਪੂਰੀ ਕਹਾਣੀ ਸੁਣ ਲੱਗਿਆ, ਜਿਵੇਂ ਸ਼ੋਲੇ ਫਿਲਮ ਦੀ ਕਹਾਣੀ ਸੁਣਾਉਂਦਾ। ਉਹ ਕੁੜੀ ਕਾਲਜ ਪੜ੍ਹਦੇ ਭਾਈ ਗਿਟਮਿਟ ਹੋ ਗਈ, ਉਹ ਮੁੰਡਾ ਐਡਾ ਔਤਰਾ ਦੇਖਿਆ, ਉਹ ਮੁੰਡਾ ਕੈਨੇਡੇ ਵਗ ਗਿਆ। ਉਹਦੀ ਭੂਆ ਤੱਤੇ ਪੈਰਾਂ ਵਾਲੀ ਸੀ, ਉਹ ਉਹਨੂੰ ਕੈਨੇਡੇ ਲੈ ਗਈ ਤੇ ਮੁੰਡਾ ਜਾਣ ਵੇਲੇ ਕੁੜੀ ਨੂੰ ਮਿਲ ਕੇ ਵੀ ਨਹੀਂ ਗਿਆ, ਆਪਣੇ ਦੋਸਤ ਨੂੰ ਕਹਿ ਗਿਆ ਵੀ ਤੂੰ ਡਾਲੀ ਨੂੰ ਸੁਨੇਹਾ ਦੇ ਦੀ, ਮੈਂ ਤਾਂ ਚੰਗੇ ਸਮਿਆਂ ਤੇ ਹੁਣ ਕੈਨੇਡੇ ਚੱਲਿਆ। ਬਸ ਕੁੜੀ ਨੇ ਸਾਰਾ ਕੁਛ, ਕਿਉਂਕਿ ਵਿਆਹ ਦੀ ਤਿਆਰੀ ਸੀ, ਦੋਨਾਂ ਦੀ ਗੱਲ ਹੋਈ ਹੋਈ ਸੀ, ਕੁੜੀ ਨੇ ਬੇਬੇ ਵੱਲੋਂ ਦਿੱਤਾ ਲਾਲ ਸੂਟ ਪਾ ਕੇ, ਚੰਦ ਭਾਨ ਦੇ ਸਟੇਸ਼ਨ ਤੇ ਜਾ ਕੇ ਗੱਡੀ ਥੱਲੇ ਸਿਰ ਦਿੱਤਾ। ਜਦ ਉਹਨੇ ਇੰਨੀ ਗੱਲ ਸੁਣਾਈ, ਮੂਹਰਲਾ ਡਰਾਈਵਰ ਭਾਈ ਕੈੜਾ ਹੋ ਗਿਆ। ਅੱਛਾ ਬਾਈ, ਇਹ ਤੈਨੂੰ ਇਹ ਕਿਵੇਂ ਡਰਾਈਵਰ ਨੇ ਦੱਸੀ? ਉਹ ਸਾਡੇ ਪਿੰਡ ਦਾ ਯਾਰ, ਸਾਨੂੰ ਦੱਸੀ ਆ। ਅੱਛਾ ਤਾਂ ਉਹ ਡਰਾਈਵਰ ਜਿਸਨੇ ਆਪਕੋ ਬਤਾਇਆ ਉਸਕੀ ਗਾੜੀ ਮੈਂ ਬੈਠੀ ਸੀ? ਨਹੀਂ, ਤੇਰੇ ਮਾਮੇ ਦੀ ਕਾਰ ਚ ਬੈਠੀ ਸੀ। ਪੁੱਠੀ ਗੱਲ ਕਰਦਾ ਸਾਲਿਆ ਆ ਕੇ ਬਿਹਾਰ ਤੋਂ, ਤੈਨੂੰ ਗੱਲ ਤਾਂ ਸੁਣਾਈ ਨਾ, ਸਾਰੀ ਰਾਤ ਗੱਲਾਂ ਸੁਣੀਆਂ, ਸਵੇਰੇ ਉਹੀ ਗੱਲ ਕਹਿੰਦਾ, ਫਿਰ ਮੈਂ ਪੁੱਠੀ ਕਹੂੰਗਾ ਰੌਲਾ ਪੈ ਜੂ। ਤੈਨੂੰ ਪਿੰਡ ਦੀ ਉਹ ਸੁਣਾਉਣਾ ਵੀ ਉਹ ਕਾਰ ਚ ਲਈ ਜਾਂਦਾ ਸੀ ਪਿੰਡ ਦੇ ਡਰਾਈਵਰ ਨੇ। ਅੱਛਾ ਆਪਕੇ ਗਾਂਵ ਕੇ ਡਰਾਈਵਰ ਹੈ, ਆਪਕੋ ਸੁਣਾਈ? ਆਹੋ ਆਹੀ ਆ, ਗਾਂ ਗਾਂ ਜਾ ਲੱਗਿਆ ਕੰਨ, ਟਿੱਕ ਕੇ ਬੈਠ। ਜਦ ਭਈਆ ਬੋਲਿਆ ਬੇਬੇ ਫਿਰ ਕੇ, ਤੂੰ ਬਹਿਦਾ ਨੀ, ਪੂਰੀ ਗੱਲ ਸੁਣ ਲੈਣ ਦੇ ਸਾਨੂੰ। ਬੇਬੇ ਵੀ ਐਨ ਪੂਰੀ ਸੈੱਟ ਹੋਈ ਬੈਠੀ ਸੀ ਗੱਲ ਸੁਣ ਰਹੀ। ਅੱਛਾ ਹੁਣ ਉਹ ਕੁੜੀ ਬਸ, ਜਦ ਉਹਦਾ ਜੀ ਕਰਦਾ ਲਾਲ ਸੂਟ ਪਾ ਕੇ ਉਹ ਸੜਕਾਂ ਤੇ ਤੁਰੀ ਫਿਰਦੀ ਆ ਭਾਈ ਸੇਵੇ ਵਾਲੇ ਦੇ, ਤੇ ਫਿਰ ਉਹ ਸਾਡੇ ਪਿੰਡ ਵਾਲਾ ਜਿਹੜਾ ਫੌਜੀ ਸੀ, ਰਿਟਾਇਰ ਫੌਜੀ ਸੀ ਜਿਹਨੇ ਗੱਡੀ ਲਈ ਹੋਈ ਸੀ, ਸਰਕਾਰਾਂ ਲੋਨ ਦੇ ਕੇ ਰਿਟਾਇਰ ਫੌਜੀਆਂ ਨੂੰ ਗੱਡੀ ਲੈ ਕੇ ਦਿੰਦੀ ਹੈ, ਉਹ ਮੁੰਡਾ ਬਹੁਤ ਸਾਊ ਸੀ, ਉਹ ਐਡਾ ਦਹਿਲ ਗਿਆ ਬਾਬੇ ਦੇ ਮੂਹਰੇ ਬੈਠਾ। ਜਦ ਉਹ ਦਹਿਲਿਆ, ਦਹਿਲ ਕੇ ਭਾਈ ਉਹਨੇ ਉੱਥੇ ਬੈਠੇ ਹੀ ਨੈਣਾ ਦੇਵੀ ਦੀ ਸੁੱਖ ਸੁਖੀ, ਤਾਂ ਉਹ ਸੇਵਾ ਵਾਲਿਓ ਗਿਆ। ਹਾਂ ਇਸੇ ਲਈ ਇਹ ਦੇਵੀ ਕੋ ਹਮ ਬੋਲਤੇ ਹੈ, ਹਮ ਵੀ ਮਾਨਤੇ ਹੈ। ਉਹ ਤੂੰ ਟਿੱਕ ਕੇ ਬੈਠ, ਹੋਏ ਗੱਲ ਨਾ ਕਰ ਵਾਲੀ, ਇਹ ਢਹਿ ਜਾਣਾ ਵਿੱਚ ਬੋਲਣੋਂ ਨਹੀਂ ਹਟਦਾ। ਬੇਬੇ ਟੁੱਟ ਕੇ ਫੇਰ ਪਈ, ਇਹ ਚੀਜ਼ਾਂ ਹੈਗੀਆਂ ਭਾਈ। ਜਦ ਉਹਨੇ ਗੱਲ ਕੀਤੀ, ਮੂਹਰੇ ਜਿਹੜੀ ਸੁੱਤੀ ਪਈ ਸੀ ਬੀਬੀ ਉਹ ਵੀ ਉੱਠ ਖੜੀ, ਸੁਰਮੇ ਦੀਆਂ ਧਾਰੀਆਂ ਵਾਲੇ ਨੇ ਉਹਦੇ ਵੱਲ ਨੂੰ ਝਾਕਿਆ ਜਿਵੇਂ ਉਹਨੂੰ ਪਛਾਣਦਾ ਹੋਵੇ। ਉਹਨੂੰ ਜਦ ਉਹਦੇ ਵੱਲ ਨੂੰ ਹੱਸਣ ਲੱਗਿਆ, ਬੇਬੇ ਕਹਿੰਦੀ ਤੂੰ ਵੇ ਦੰਦੀਆਂ ਕਰਨਾ ਇਹਨੂੰ, ਸਕੀਰੀ ਆ ਤੇਰੀ ਇਹਦੇ ਨਾਲ, ਤੂੰ ਉਰੇ ਆ ਜਾ ਭਾਈ ਇਹਦੇ ਮੂਹਰੇ ਨਾਲ ਬੈਠ, ਚੌੜਾ ਕਿਵੇਂ ਝਾਕਦਾ ਤੇਰੇ ਵੱਲ ਨੂੰ ਦੰਦੇ। ਬੇਬੇ ਮੈਂ ਤੈਨੂੰ ਕਿਹਾ ਕੁਛ, ਕਹਿਣਾ ਕੀ ਨੀ, ਤੇਰੀਆਂ ਅੱਖਾਂ ਕਹਿੰਦੀਆਂ ਨੇ, ਚੋਰ ਜਿਹਾ ਨਾ ਹੋਵੇ। ਬੇਬੇ ਟੁੱਟ ਕੇ ਪਈ, ਗੱਡੀ ਹਲੇ ਖੜੀ ਸੀ, ਤੁਰਨ ਦਾ ਕੋਈ ਨਾਂ ਨਹੀਂ ਸੀ ਰਹਿ ਰਹੀ, ਲੋਕ ਆਵਾਜਾਰ ਹੋ ਰਹੇ ਸੀ। ਕਿਆ ਬਾਤ ਹੈ ਬਾਈ ਤਾਪਮਾਨ ਸਿੰਘ, ਡੱਬੇ ਅੰਦਰੋਂ ਕਿਸੇ ਨੇ ਕਿਹਾ, ਗਾਰਡ ਦਾ ਨਾਂ ਭਗਵਾਨ ਸਿੰਘ ਸੀ ਪਰ ਉਹਨੂੰ ਤਾਪਮਾਨ ਸਿੰਘ ਕਹਿੰਦੇ ਸੀ, ਕਿਉਂਕਿ ਤਾਪਮਾਨ ਹਰਿਆਣੇ ਦਾ ਵਾਸੀ ਸੀ, ਕੋਟਕਪੁਰ ਦਿੱਲੀ ਜਾਣ ਵਾਲੀ ਹਾਵੜਾ ਮੇਲ ਤੇ ਗਾਰਡ ਦੀ ਡਿਊਟੀ। ਲਗਤਾ ਕੋਈ ਔਰਤ ਗਾੜੀ ਕੇ ਨੀਚੇ ਆਈ ਸਾਹਿਬ ਭਾਈ, ਗਣੇਸ਼ ਭਾਈ, ਵਾਹਗਰੂ ਵਾਹਗਰੂ, ਬੇਬੇ ਨੇ ਵੀ ਕਿਹਾ। ਹੁਣ ਹੋਣੀ ਜੀ ਗੱਲ ਹੋ ਕੇ ਅੰਦਰੋਂ, ਕਿਤਨੀ ਕੀ ਉਮਰ ਸੀ ਤਾਪਮਾਨ ਭਾਈ? ਅਭੀ ਤੱਕ ਸਰਟੀਫਿਕੇਟ ਨਾ ਦੇਖੇ, ਜਬ ਸਰਟੀਫਿਕੇਟ ਦੇਖੇ ਫਿਰ ਤੇਰੇ ਕੋਲ ਬੋਲ ਦੀਏ। ਤਾਪਮਾਨ ਸਿੰਘ ਨੇ ਹਰਿਆਣਵੀ ਬੋਲੀ, ਗੱਲ ਪੱਕੀ ਹੈ ਇਹਦੀ, ਅੰਦਰ ਬੈਠਾ ਹੀ ਗਰਦਨ ਅਗੀਸ ਕੇ ਪੁੱਛੀ ਜਾਂਦਾ। ਗਣੇਸ਼ ਚੁੱਪ ਕੇ ਹੱਸ ਕੇ ਚੁੱਪ ਗਿਆ। ਆਪਕਾ ਜਵਾਬ ਨਹੀਂ ਤਾਪਮਾਨ ਭਾਈ, ਜਵਾਬ ਨਹੀਂ ਹੈ ਆਪਕਾ, ਗਣੇਸ਼ ਨੇ ਉਈਓ ਹੀ ਗੱਲਾਂ ਜਿਹੀਆਂ ਕੀਤੀਆਂ।
ਬੇਬੇ ਦੇ ਸਾਹਮਣੇ ਬੈਠੇ ਬਈਏ ਨੇ ਗੀਜੇ ਚੋ ਬੋਚ ਕੇ ਸੰਤਰੇ ਦਾ ਅਧੀਆ ਕੱਢ ਲਿਆ। ਡਰ ਇਹ ਸੀ ਕਿ ਬੇਬੇ ਕੁੱਤੇ ਹਾਣੀ ਕੀਤੂ ਕਰੂ। ਬੇਬੇ ਨੇ ਚੁੱਪ ਜੇ ਹੌਲੀ ਦੇ ਕੇ ਚਿਹਰੇ ਦਾ ਜਾਇਜ਼ਾ ਲਿਆ, ਮੋਇਨਾ ਲਿਆ ਤੇ ਬੇਬੇ ਅੱਖਾਂ ਮੀਟੀ, ਰੱਬ ਦੀ ਰੀਝ ਮੁਕਤੀ। ਬਈਏ ਨੇ ਅੱਖ ਬਜਾ ਕੇ ਅੱਧਾ ਅਧੀਆ ਖਾਲੀ ਗਲ ਦੇ ਕੇ ਕੀਤਾ, ਜਿਵੇਂ ਅੰਦਰ ਡੋਲਿਆ ਹੀ ਹੁਡਕਾਰ ਮਾਰਿਆ ਤਾਂ ਸ਼ਰਾਬ ਦਾ ਮੁਸ਼ਕ ਆ ਗਿਆ। ਕੀ ਕਰੀ ਜਾਂਦਾ ਇਹ ਤੂੰ? ਸਾੜ ਭਰਾਤਾ ਉੱਤਾਂ ਦੇ ਜਾਣੇ ਦੇ ਬੇਬੇ ਬਈਏ ਨੂੰ ਭੱਜ ਕੇ ਪਈ। ਸਰਦੀ ਹੈ ਮਾਤਾ ਜੀ, ਤੇ ਜਿਹੜੇ ਨਹੀਂ ਪੀਂਦੇ ਉਹ ਮੱਚਦੇ ਨੇ, ਉਹ ਮਰ ਜਾਂਦੇ ਨੇ, ਢਹਿ ਜਾਣੇ ਆ। ਡਾਂਡ ਮਾਰ ਲਾਤੀ ਸੜੇ ਵੇ ਦੇ ਬੇਬੇ, ਦੂਰ ਬੈਠੀ ਐ ਕਹੀ ਜਾਂਦੇ ਸੀ, ਜਿਵੇਂ ਉਹਦੇ ਡਕਾਰ ਨੱਕ ਕੋਲ ਲਿਆ ਹੋਵੇ ਬਈਏ ਦੇ। ਭਈਆ ਬਤਕੜੇ ਹੱਸ ਪਿਆ, ਸਰੀਰ ਭੁਜੜੇ ਦਾ ਅੱਗੇ ਹੀ ਪਾਵੇ ਜਿੱਡਾ, ਉੱਥੋਂ ਮੱਚਦਾ ਨਸ਼ੇ ਕਰਦਾ। ਕੁਝ ਆਪਦੇ ਟੱਬਰ ਟੀਹਰ ਬਾਰੇ ਵੀ ਅੱਗ ਲੱਗ ਕੇ ਸੋਚ ਲਿਆ ਕਰ, ਲੱਗੜੇ ਅੱਗ ਲੱਗੜਿਆ ਲਾ ਲਿਆ ਮੂੰਹ ਨੂੰ। ਫੇਰ ਲੈ ਬੇਬੇ ਪੰਜਾਬ ਦੀ ਇਉਂ ਪੈਰਵੀ ਕਰਦੀ ਸੀ, ਮੈਂ ਬਈਏ ਦੇ ਟੱਬਰ ਨੂੰ ਵੀ ਜਾਣਦੇ ਹੋ ਵੀ ਇਹਦੇ ਟੱਬਰ ਚ ਕਿੰਨੇ ਜੀ ਨੇ। ਵਿੱਚ ਬੈਠੀ ਬਈਏ ਨੂੰ ਇੰਸਟਰਕਸ਼ਨਾਂ ਦੇ ਰਹੀ ਸੀ, ਜਿਵੇਂ ਉਹਦੇ ਘਰ ਦਾ ਹੀ ਬਈਆ ਹੋਵੇ ਤੇ ਬਈਏ ਦੇ ਬਿਹਾਰ ਚ 10 ਜੀ ਹੋਣ ਤੇ ਬੇਬੇ ਤਨਖਾਹ ਦਿੰਦੀ ਹੋਵੇ। ਮਾਤਾ ਜੀ ਆ ਤੋਂ ਖਾਮ ਖਾ ਗੁੱਸੇ ਹੋ ਰਿਹਾ ਹਮਾਰੇ ਸਾਹ ਦੇ, ਹੋਰ ਹਰਾਮ ਦਾ ਤੈਨੂੰ ਸੋਪਾ ਦੇਵਾਂ। ਭੱਜ ਕੇ ਬੇਬੇ ਪੈ ਗਈ। ਅਰੇ ਅਭੀ ਕਿਤਨੀ ਦੇਰ ਆਉਣ ਲੱਗੇਗੀ ਤਾਪਮਾਨ ਸਾਹਿਬ, ਗਣੇਸ਼ ਨੇ ਅੰਦਰੋਂ ਕਿਹਾ। ਜਬ ਗਾੜੀ ਚੱਗਣੇ ਲੱਗੇਗੀ ਤੋ ਆਪਕੋ ਮਲੂਮ ਹੋਗਾ ਬਈ, ਆਵਾ ਜਾਰ ਕਿਉਂ ਕਰ ਰਹੇ ਬਾਰੇ ਕੋ, ਅੰਦਰੋਂ ਬਾਹਰ ਬੈਠੇ ਤਾਪਮਾਨ ਨੇ ਕਿਹਾ। ਲੋਕ ਗੱਡੀ ਤੋਂ ਤੁਰਨ ਦੀ ਅੜੀਕ ਕਰਨ ਲਈ, ਦੂਰ ਦੂਰ ਤੱਕ ਕੁਛ ਨਜ਼ਰ ਨਹੀਂ ਸੀ ਆ ਰਿਹਾ। ਠਰੀ ਰਾਤ ਚ ਲੋਕ ਇਕੱਠੇ ਹੋ ਰਹੇ ਸੀ, ਘੰਟਾ ਕੁ ਟ੍ਰੇਨ ਖੜੀ, ਜਾਂਚ ਪੜਤਾਲ ਚੱਲਦੀ ਰਹੀ। ਡੇਢ ਘੰਟਾ ਬਾਅਦ ਸਿਗਨਲ ਹੋਇਆ ਤੇ ਗੱਡੀ ਤੁਰ ਪਈ, ਸੁੱਖ ਦਾ ਸਾਹ ਆਇਆ। ਬਈਏ ਵਾਲੇ ਨੇ ਬੇਬੇ ਵੱਲ ਦੇਖ ਕੇ ਰਹੀ ਦੀ ਦਾਰੂ ਦੀਆਂ ਵੀ ਘੁੱਟਾਂ ਭਰ ਲਈਆਂ, ਅਧੀਆ ਸੀਟ ਦੀ ਬੱਖੀ ਚ ਦੇਤਾ। ਬੇਬੇ ਨੂੰ ਫਿਰ ਪਤਾ ਲੱਗ ਗਿਆ, ਪਲੇਗ ਪੜਿਆ, ਤੈਨੂੰ ਲੈ ਜਾਣਾ ਇਹੋ ਜਿਹਾ ਨੂੰ, ਚੋਰ ਤੂੰ ਹਰਦਾ ਨੀ ਵੇ, ਬਸ ਡਕਾਰ ਮਾਰ ਨੂੰ। ਆਪ ਤਾਂ ਖਤਮ ਹੋ ਗਿਆ ਮਾਤਾ ਜੀ, ਆਪ ਡਕਾਰ ਰਹੇ ਵਾ ਜਾਏਗਾ ਕੋਈ ਵੀ, ਭੁੱਜ ਜਾਣਿਆ। ਹੁਣ ਮੈਂ ਚੱਕ ਕੇ ਥੱਲੇ ਵੀ ਧਰ ਲੂ, ਨਾਲੇ ਪੱਟੂ ਤੇਰੀਆਂ ਬੋਧੀਆਂ ਜੀ। ਹਾਂ ਬੇਬੇ ਦਾ ਚੌੜਾ ਚਗਾਠਾ ਦੱਸ ਲਿਆ ਸੀ, ਬੇਬੇ ਨੇ ਗੇੜਾ ਨੀ ਦੇਣਾ। ਆਲੇ ਦੁਆਲੇ ਬੈਠੇ ਲੋਕ ਹੱਸ ਰਹੇ ਸੀ, ਚੱਲਦੀ ਗੱਡੀ ਚ ਗਿੱਧਾ ਸੰਗੀਤ ਬਣ ਕੇ ਚਾਨਣੀ ਰਾਤ ਨੂੰ ਮੁਕਾ ਰਿਹਾ ਸੀ। ਅੱਧੀ ਰਾਤ ਹੋ ਗਈ, ਲੋਕ ਘਰਾੜੇ ਬਾਹਰ ਨਾ, ਮਾਨਸੇ ਸਟੇਸ਼ਨ ਤੇ ਗੱਡੀ ਰੁਕੀ, ਗੱਡੀ ਰੁਕਣ ਨਾਲ ਹਰਕਤ ਹੋਈ, ਗਿਣਤੀ ਦੀਆਂ ਸਵਾਰੀਆਂ ਉਤਰੀਆਂ। ਕਿ ਸੱਜ ਵਿਆਹੀ ਕੁੜੀ ਗੱਡੀ ਚ ਚੜ ਗਈ, ਉਹਦੇ ਨਾਲ ਉਹਦਾ ਟੱਬਰ। ਸੱਜ ਵਿਆਹੀ ਕੁੜੀ ਬਹੁਤ ਹੀ ਮਰਕ ਨਾਲ ਡੱਬੇ ਚੜੀ, ਝੀਲ ਵਰਗੀਆਂ ਅੱਖਾਂ, ਕੁਦਰਤੀ ਡਲਕ ਚਿਹਰੇ ਤੇ ਸੱਜਰੀ ਸਵੇਰ, ਤਾਜ਼ਗੀ ਛੰਟ ਕੇ ਸਰੀਰ ਵਰਗੀ ਫੁਰਤੀ ਤੇ ਬਹੁਤ ਸੁਨੱਖੀ ਕੁੜੀ, ਡੱਬਾ ਮਹਿਕਣ ਲਾਤਾ। ਬਈਏ ਹੋਰਾਂ ਨੇ ਡੱਬੇ ਚ ਪ੍ਰਵੇਸ਼ ਤਾਂ ਬਈਆ ਸੁਰਮਾ ਵਾਲੇ ਨੂੰ ਪਿੱਟ ਉੱਠਿਆ, ਬਾਬਾ ਜੀ ਇਹ ਤਾਂ ਉਹੀ ਹੈ, ਯਹੀ ਹੈ, ਯਹੀ ਹੈ। ਉਹਨੇ ਕੁੜੀ ਵੱਲ ਨੂੰ ਉਂਗਲ ਕੀਤਾ, ਬਹਿ ਬਹਿ ਜਾ, ਟੁੱਟਦਾ ਕਾਹਨੂੰ, ਝੱਜੂ ਪਾਇਆ। ਸੁੱਧੀ ਬੇਬੇ ਡੜਿਆ ਕੇ ਉੱਠੀ, ਉਹੀ ਕੌਣ ਸੁਰਮੇ ਵਾਲਾ, ਮੂੰਹ ਅੱਖ ਨੀ ਸੀ ਚੱਕਣੀ ਚਾਹੁੰਦਾ, ਝਾਕਦਾ ਸਾਹਮਣੇ ਸੀ, ਪੁੱਛਦਾ ਬਈਏ ਨੂੰ ਸੀ, ਜੇ ਹਮਾਰੇ ਜੋ ਖੇਤ ਮੈਂ ਆਈ ਸੀ, ਜੇ ਤਾਂ ਉਹੀ ਹੈ। ਬਹਿ ਤੈਨੂੰ ਭੁਲੇਖਾ ਪਿਆ ਹੋਣਾ, ਉਹਦੇ ਜਿਹਨ ਚ ਬੇਬੇ ਬੋਲਣ, ਮੂਹਰਿਓਂ ਧਾਰੀਏ ਵਾਲਾ ਵੀ ਡਰ ਕੇ ਥੋੜਾ ਜਿਹਾ ਮੂਹਰਿਓਂ ਅੱਖ ਪੱਟ ਕੇ ਕਹਿੰਦਾ, ਤੈਨੂੰ ਭੁਲੇਖਾ ਹੋਊ, ਤੇਰਾ ਪਿੰਡ ਕਿੱਥੇ, ਤੂੰ ਬਿਹਾਰ ਦਾ, ਇਹ ਮਾਨਸੇ ਸਟੇਸ਼ਨ ਤੋਂ ਚੜੀ ਹੈ, ਇਉਂ ਤੂੰ ਕਿਵੇਂ ਕਹਿਣਾ? ਅਰੇ ਸਰਦਾਰ ਜੀ, ਹਮ ਬਿਹਾਰ ਤੋਂ, ਹਮਾਰਾ ਗਾਂਵ ਹੈ, ਹਮਾਰਾ ਬਾੜੀ ਬੜਾ ਗਾਂਵ ਹੈ ਵਹਾਂ, ਤੇ ਫਿਰ ਇੱਥੇ ਮੈਂ ਬਠਿੰਡਾ ਕੇ ਪਾਸ ਕੰਮ ਕਰਤਾ ਹੂੰ। ਅੱਛਾ, ਤੇ ਫਿਰ ਬਠਿੰਡੇ ਦੇ ਮਾਨਸੇ ਦਾ ਫਰਕ ਹੈ, ਇਹ ਉਹ ਨਹੀਂ ਹੋ ਸਕਦੀ, ਤੂੰ ਟਿਕ ਕੇ ਬੈਠ, ਮੈਨੂੰ ਮੇਰਾ ਕੰਮ ਕਰਨ ਦੇ। ਉਹਨੇ ਫੇਰ ਤੋਪਾਂ ਵਾਂਗੂ ਅੱਖਾਂ ਸਾਹਮਣੇ ਖੱਡ ਲਈ,
ਵੇ ਕਾਹਨੂੰ ਤੂੰ ਸਰਾਪਾ ਪਾਇਆ ਗੱਜ ਦਾ, ਕਿਉਂ ਮੁੜਦੇ ਮੁੜਕੇ ਬੋਲਦਾ ਟੈ ਜਾਣੇ ਨੇ ਸਤਿਆਨਾਸ਼ ਕੀਤਾ ਪਿਆ ਬੋਕੀ ਦਾ। ਬੇਬੇ ਬੋਗੀ ਨੂੰ ਬੋਕੀ ਕਹਿੰਦੀ ਸੀ, ਕਿਉਂ ਤਰਫੀ ਜਾਨਾ ਹੈਰਾਨ ਦਿਆ ਜਿਵੇਂ ਛਪਾਕੀ ਤੇਰੇ ਨਿਕਲੀ ਹੋਈ ਹੈ, ਕਿੱਥੇ ਪਾਪ ਲੱਗ ਗਿਆ ਤੂੰ ਸਾਨੂੰ ਬਹਿਣਾ ਨੀ ਟੇਕੇ ਮਾਰ ਮਾਰ ਘੋਂਸਲੇ ਤੇਰੇ ਚਿੱਬ ਪਾ ਦੂ। ਬੇਬੇ ਬਹੁਤ ਔਖੀ ਸੀ ਬਈਏ ਤੋਂ, ਡਰਦਾ ਬਈਆ ਸੀਤ ਹੋ ਕੇ ਬਹਿ ਗਿਆ, ਪਰ ਉਹ ਬਾਰ ਬਾਰ ਸੱਜ ਬਿਆ ਹੀ ਕੁੜੀ ਵੱਲ ਦੇਖ ਕੇ ਕੰਬੀ ਜਾਂਦੇ। ਗੱਡੀ ਪਾਣੀਪਤ ਕਨਾਲ ਟੱਪਦੀ ਦਿੱਲੀ ਸਟੇਸ਼ਨ ਤੇ ਆਣ ਰੁਕੀ, ਸਾਰੇ ਰਾਹ ਸੁੱਕੜੇ ਪਾਇਆ ਭੈੜੇ ਮੂੰਹ ਵਾਲੇ, ਹੁਣ ਦੇਖ ਕਿਵੇਂ ਜਿਵੇਂ ਖਣਪੱਟੀ ਸਰਾਲ ਵਾਂਗੂ ਕਿਵੇਂ ਛਾਪੜਿਆ ਪਿਆ। ਘਰਾਣੇ ਮਾਰਦੇ ਬਈਏ ਨੂੰ ਬੇਬੇ ਹੋਰ ਗਾਲਾਂ ਕੱਢਦੀ। ਟ੍ਰੇਨ ਤੋਂ ਉਤਰੇ ਦਾ ਸੁਰਮੇ ਵਾਲਾ ਵੀ, ਸੁਰਮੇ ਵਾਲਾ ਤੇ ਭਈਆ ਸੱਜ ਪਿਆ ਹੀ ਕੁੜੀ ਦੇ ਪਰਿਵਾਰ ਕੋਲ ਚਲ ਗਿਆ। ਕਿਹੜਾ ਨਗਰ ਹੈ ਛੋਟੇ ਭਾਈ? ਮਾਨਸਾ ਹੈ ਬਾਈ ਜੀ। ਕਿਉਂ? ਕੁੜੀ ਦਾ ਚਾਚਾ ਅਚਨਚੇਤ ਬੋਲਿਆ। ਸੁਰਮੇ ਵਾਲੇ ਨੇ ਭਈਏ ਵੱਲੋਂ ਸੁਣੀ ਗੱਲ ਬਗੈਰ ਤੇ ਸਾਰੀ ਭੂਮਿਕਾ ਤੇ ਉਹ ਕੁੜੀ ਬਾਰੇ ਦੱਸਦੀ। ਕੁੜੀ ਦਾ ਪੜ੍ਹਿਆ ਲਿਖਿਆ ਤਰਕਸ਼ੀਲ ਬਿਰਤੀ ਦਾ ਚਾਚਾ ਆ ਜਾਵੇ, ਤੁਹਾਨੂੰ ਕੋਈ ਭੁਲੇਖਾ ਲੱਗਿਆ ਹੋਣਾ ਬਾਈ ਜੀ, ਭਈਏ ਦਾ ਕਿਤੋਂ ਕੋਈ ਇਲਾਜ ਕਰਾਓ। ਕੁੜੀ ਵਾਲੇ ਪਾਸੇ ਸਭ ਠੀਕ ਹੈਗਾ, ਵਿਆਹ ਕਰਾ ਕੇ ਕੁੜੀ ਦਾ ਚੱਲੀ ਆ ਕੈਨੇਡੇ। ਇਹਨੇ ਤਾਂ ਭਾਈ ਜੈ ਖੜੇ ਨੇ ਤਾਂ ਸਾਡੀਆਂ ਨਾਸਾਂ ਚ ਦੀਵਾ ਵਾਲੀ ਰੱਖਿਆ। ਬੇਬੇ ਫੇਰ ਆ ਗਈ ਪਿੱਛੇ, ਕੁੜੀ ਸੁੱਖ ਨਾਲ ਚੱਲੀ ਆ ਕੈਨੇਡੇ, ਭੈੜੀ ਬੂਥੀ ਵਾਲਾ ਨਵੇਂ ਨੁੱਗੇ ਕੱਢ ਕੱਢ ਦਿਖਾਉਂਦਾ। ਬਗ ਜਾ ਪਰੇ ਗੋਲੀ ਪੈਣਿਆ, ਨਹੀਂ ਤਾਂ ਤੈਨੂੰ ਡਾਕਖਾਨੇ ਦਾਖਲਾ ਕਰਾਉਣਾ ਪਵੇ। ਬੇਬੇ ਭੱਜ ਕੇ ਪਈ। ਮਾਤਾ ਜੀ ਬਸ ਕਰ, ਬੋਲੀ ਨਾ ਹੁਣ, ਖਮਾਰ ਤੋਂ ਤੁਹਾਨੂੰ ਜੋ ਆਦੀਆ ਪੀਆ ਤਾ ਉਸਕਾ ਨਸਾ ਵੀ ਨਹੀਂ ਹੋਣੇ ਦਿਆ, ਬੈਠਾ ਜਾਣਿਆ ਤੂੰ ਬੋਲਣੋਂ ਨੀ ਹਟਦਾ। ਟ੍ਰੇਨ ਦੁਆਰਾ ਤੁਰਪੀ ਭਈਆ ਛਾਲ ਮਾਰ ਕੇ ਚੜ ਗਿਆ ਤੇ ਨੌਜਵਾਨ ਮੁੰਡਾ ਵੀ ਦੁਆਰਾ ਚੜ ਗਿਆ। ਜਿਹੜੇ ਬੰਦੇ ਨੇ ਗੱਲ ਸੇਵੇ ਵਾਲੀ ਚਲਾਈ ਸੀ ਉਹ ਵੀ ਬੈਠਾ। ਅੱਛਾ ਵੀ ਬਾਈ ਤੂੰ ਮੈਨੂੰ ਦੱਸ ਹੁਣ, ਭਈਆ ਪੂਰਾ ਵਕੀਲ ਬਣ ਕੇ ਝਾਕਣ ਲੱਗੇ, ਇਹ ਜਿਹੜੀ ਗੱਲ ਤੂੰ ਸੇਵੇ ਵਾਲੀ ਡਾਲੀ ਵਾਲੀ ਸੁਣਾਈ ਸੀ ਉਹ ਕਿਵੇਂ ਸੀ ਤੇ ਆ ਕਿਵੇਂ ਸੀ? ਉਹ ਮੈਂ ਤਾਂ ਬਾਈ ਸਿਆਂ ਰੌਲਾ ਨੀ ਪਾਇਆ, ਭਈਏ ਨੂੰ ਬੇਬੇ ਟੁੱਟ ਟੁੱਟ ਪੈਂਦੀ ਸੀ। ਜਿਹੜੀ ਉੱਥੇ ਸੇਵੇ ਵਾਲੇ ਪਿੰਡ ਚ ਕੁੜੀ ਫਿਰਦੀ ਆ ਉਹ ਇਹੋ ਜਿਹੀ ਉਹ ਕੁੜੀ ਸੀ, ਇਹਦਾ ਹੀ ਰੰਗ ਰੂਪ ਸੀ, ਆਹੀ ਸੀ ਸਾਰਾ ਕੁਛ। ਉਹ ਯਾਰ ਕਿਉਂ ਤੁਹਾਨੂੰ ਸਾਰੀਆਂ ਲਾਲ ਕੱਪੜੇ ਵਾਲੀਆਂ ਇੱਕੋ ਕਰ ਗਈਆਂ ਕੁੜੀਆਂ ਕਿਉਂ ਲੱਗਦੀਆਂ ਨੇ? ਤੂੰ ਦੱਸ ਹੁਣ। ਮੈਂ ਵੀ ਇਹ ਬੋਲ ਰਿਹਾ ਹਾਂ, ਇਹੇ ਕੁੜੇ ਥੇ। ਓਏ ਉਹ ਤਾਂ ਕੈਨੇਡੇ ਤੁਰ ਗਈ, ਆਪਣੀ ਤਾਂ ਗਾਹਾਂ ਰੇਲ ਗਾਹਾਂ ਨੂੰ ਤੁਰੀ ਜਾਂਦੀ ਆ, ਕਿਉਂ ਜੱਖਣਾ ਝੱਜੂ ਪੱਟਦੇ ਹੋ? ਤਰਕਸ਼ੀਲ ਬਿਰਤੀ ਵਾਲਾ ਇੱਕ ਬੰਦਾ ਉੱਠ ਕੇ ਉਹਨੇ ਪੱਗ ਦੇ ਵਿੱਚੋਂ ਬਾਹਰ ਨਿਕਲੇ ਬਾਲ ਚੱਕ ਕੇ ਪੱਗ ਦੇ ਵਿੱਚ ਦੇਤੇ। ਪੱਗ ਉਹਦੀ ਪਿੱਪਣਾ ਤੇ ਸੀ, ਪੱਗ ਮੂਹਰੇ ਤਿੱਖੀ ਸੀ ਪੂਰੀ, ਐਨ ਤਾਜ਼ਾ ਮਾਵਾ ਦੇਖ ਕੇ, ਤੇ ਦਾੜੀ ਉਹਨੇ ਕੁਤਰੀ ਹੋਈ ਸੀ ਬੇ ਕਿਰਕੀ ਨਾਲ, ਮੁੱਛਾਂ ਦੇ ਖੱਤ ਸੀ ਤੇ ਧਾਰੀਆਂ ਵਾਲਾ ਸੁਰਮਾ ਉਹਨੇ ਵੀ ਪਾਇਆ। ਤੇ ਉਹ ਉੱਪਰੋਂ ਉੱਤਰ ਕੇ ਆ ਗਿਆ, ਆ ਕੇ ਸੁਣੋ ਯਾਰ ਗੱਲ, ਤੁਸੀਂ ਇਹ ਬੰਦੇ ਦੇ ਮਨ ਦਾ ਪ੍ਰਭਾਵ ਹੁੰਦਾ, ਜਿਹੜੀ ਕੁਛ ਉਹਨੂੰ ਚੀਜ਼ ਚੰਗੀ ਲੱਗਦੀ ਆ ਉਹੀ ਉਹ ਅੱਖਾਂ ਉਹ ਚੀਜ਼ਾਂ ਸਿਰਜ ਲੈਂਦੀਆਂ ਨੇ। ਨਾ ਸੇਵੇ ਵਾਲੇ ਕੋਈ ਭੂਤ ਹੈ, ਨਾ ਇਹ ਭੂਤ ਸੀ, ਗੁੱਡੀ ਥੱਲੇ ਆ ਗਈ ਕਿਤੇ ਉਹ ਮਰ ਗਈ, ਉਹਦੇ ਬਾਅਦ ਜਿਹੜੀ ਰੂਹ ਆ ਕਿਤੇ ਹੋਰ ਜਾ ਵੜੀ, ਕੋਈ ਨੀ ਸੱਜ ਫੜਦਾ, ਲੈ ਇਹਦੀ ਸੁਣ ਲੈ, ਆ ਗਿਆ ਕਸੀਲ, ਇਹ ਮੈਨੂੰ ਦੱਸਦਾ। ਉਹ ਮੈਂ ਪਿੰਡ ਦਾ ਬੰਦਾ, ਸਾਡੇ ਪਿੰਡ ਦਾ ਉਹ ਫੌਜੀ, ਉਹ ਜਾ ਕੇ ਪੁੱਛ ਕੇ ਆਇਆ ਉੱਥੋਂ, ਜੇਤੋਂ ਲਿਵੇ ਦੀ ਗੱਲ ਆ ਇਹ, ਤੂੰ ਗੱਲ ਹੋਰ ਕਰ ਰਿਹਾ। ਉਹ ਬਾਈ ਜੀ ਇਹੀ ਕਰ ਰਿਹਾ, ਮੈਂ ਇਹੀ ਗੱਲ ਕਰ ਰਿਹਾ, ਕੁਛ ਨੀ ਹੈ, ਇਹ ਤਾਂ ਡਾਚੀਆਂ ਜਿਹੜੀਆਂ ਤੁਰ ਜਾਂਦੀਆਂ ਉਹ ਮੁੜ ਕੇ ਮਾਹੌਲ ਦੀ ਵਾਪਸ ਨਹੀਂ ਆਉਂਦੀਆਂ। ਲੋਕ ਬਸ ਆਪਣੇ ਵਿਰਹਾ ਦੇ ਰਾਗ ਦੇ ਵਿੱਚ ਚੀਜ਼ਾਂ ਸਿਰਜ ਲੈਂਦੇ ਨੇ। ਉਹ ਕੁੜੀ ਨੇ ਵਿਆਹ ਕਰਾਉਣਾ ਸੀ, ਕੈਨੇਡੇ ਜਾਣਾ ਸੀ, ਉਹ ਕੁੜੀ ਉੱਥੇ ਮੁੱਕ ਗਈ, ਆਹ ਕੈਨੇਡੇ ਚਲੇ ਗਈ, ਜਿਹਨਾਂ ਦੇ ਜਿਹਨਾਂ ਤੋਂ ਵਿਛੜ ਗਏ ਉਹ ਐਂ ਉਡੀਕੀ ਜਾਂਦੇ, ਆਹ ਸਾਰੀ ਕਹਾਣੀ। ਇੰਨਾ ਕਹਿ ਕੇ ਤਰਕਸ਼ੀਲ ਦੁਆਰਾ ਫੇਰ ਸਲੀਪਰ ਤੇ ਚੜ ਗਿਆ। ਭਈਆ ਖੂੰਜੇ ਲਾ ਕੇ ਸੌਂ ਗਿਆ ਚੀਕ ਜੀ ਮਾਰ ਕੇ। ਧਾਰੀਆਂ ਦੇ ਸੁਰਮੇ ਵਾਲਾ
ਫਿਰ ਗੱਡੀ ਹਿਲਦੀ ਚ ਸਾਹਮਣੇ ਪ੍ਰਤੀਬਿੰਬ ਤੇ ਸ਼ਿਸ਼ਤ ਲਾ ਕੇ ਹੌਲੀ ਹੌਲੀ ਗੱਡੀ ਚ ਅੱਖ ਵੀ ਘੁਮਾ ਰਿਹਾ ਸੀ ਤੇ ਉਹ ਇੰਨਾ ਖੁਸ਼ ਸੀ ਕਿ ਬਸ ਮੈਂ ਤਾਂ ਐਂ ਹੀ ਝਾਕੀ ਜਾਣਾ ਤੇ ਗੱਡੀ ਕਿਤੇ ਰੁਕੇ ਹੀ।